ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ ਚੈਨਲ GS ਅਪਡੇਟਸ 'ਤੇ ਬਹੁਤ ਬਹੁਤ ਸਵਾਗਤ ਹੈ। ਸੋ ਸਾਰੇ ਵਿਦਿਆਰਥੀਆਂ ਦੁਆਰਾ ਇਹੀ ਸਵਾਲ ਪੁੱਛਿਆ ਜਾ ਰਿਹਾ ਹੈ ਕਿ 16 ਜਨਵਰੀ ਤੋਂ ਖੁੱਲ੍ਹਣਗੇ ਪੰਜਾਬ ਦੇ ਸਕੂਲ ਜਾਂ ਨਹੀਂ। ਸੋ ਕੀ ਇਹ ਪੂਰੀ ਅਪਡੇਟ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਪਤਾ ਚੱਲੇਗੀ। ਸੋ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਘੰਟੀ ਬਟਨ ਨੂੰ ਜ਼ਰੂਰ ਦਬਾ ਲਵੋ, ਇਸ ਤਰ੍ਹਾਂ ਹੋਰ ਵੀਡੀਓ ਸਭ ਤੋਂ ਪਹਿਲਾਂ ਅਤੇ ਸਮੇਂ ਸਮੇਂ ਸਿਰ ਦੇਖਣ ਦੇ ਲਈ। ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੋਵੇ ਇੰਸਟਾਗ੍ਰਾਮ 'ਤੇ ਪੁੱਛ ਸਕਦੇ ਹੋ। GS ਅਪਡੇਟਸ ਨਾਮ ਦਾ ਇੰਸਟਾਗ੍ਰਾਮ ਦੀ ਆਈਡੀ ਹੈ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਜ਼ਰੂਰ ਦਿੱਤੇ ਜਾਣਗੇ। ਸੋ ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਚਲੋ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। 16 ਜਨਵਰੀ ਤੋਂ ਖੁੱਲ੍ਹਣਗੇ ਪੰਜਾਬ ਦੇ ਸਕੂਲ ਜਾਂ ਨਹੀਂ। ਪੰਜਾਬ 'ਚ ਕਰੋਨਾ ਇਨਫੈਕਸ਼ਨ ਦੀ ਰਫ਼ਤਾਰ ਬੇਕਾਬੂ ਹੋ ਗਈ ਹੈ। 24 ਘੰਟਿਆਂ 'ਚ 4000 ਨਵੇਂ ਮਾਮਲੇ ਸਾਹਮਣੇ ਆਏ ਹਨ। ਇਸ ਦੇ ਨਾਲ ਹੀ 7 ਮਰੀਜ਼ਾਂ ਦੀ ਮੌਤ ਹੋ ਗਈ ਹੈ। ਪਿਛਲੇ ਇੱਕ ਹਫ਼ਤੇ ਤੋਂ ਪਟਿਆਲਾ ਪਛੜ ਗਿਆ ਹੈ, ਪੋਜ਼ਿਟਿਵ ਮਾਮਲਿਆਂ ਵਿੱਚ ਨੰਬਰ 1 'ਤੇ ਬਣ ਗਿਆ ਹੈ। ਹੁਣ ਲੁਧਿਆਣਾ ਪਹਿਲੇ ਨੰਬਰ 'ਤੇ ਅਤੇ ਮੋਹਾਲੀ ਦੂਜੇ ਨੰਬਰ 'ਤੇ ਆ ਗਿਆ ਹੈ। ਲੁਧਿਆਣਾ ਵਿੱਚ ਰਿਕਾਰਡ 49.44% ਪੋਜ਼ਿਟਿਵਿਟੀ ਦਰ ਸੀ। ਜਲੰਧਰ ਦੇ ਓਮੀਕ੍ਰੋਨ ਵੇਰੀਐਂਟ ਦੇ 2 ਮਾਮਲੇ ਸਾਹਮਣੇ ਆਏ ਹਨ। ਸੋ ਹੁਣ ਸਵਾਲ ਇਹ ਉੱਠਦਾ ਹੈ ਕਿ ਵੱਧੇ ਕਰੋਨਾ ਦੇ ਕੇਸਾਂ ਦੇ ਵਿੱਚ 16 ਜਨਵਰੀ ਤੋਂ ਪੰਜਾਬ ਸਰਕਾਰ ਵੱਲੋਂ ਸਕੂਲਾਂ ਨੂੰ ਖੋਲ੍ਹਿਆ ਜਾਵੇਗਾ ਜਾਂ ਫਿਰ ਨਹੀਂ। ਜਿਵੇਂ ਕਿ ਹਰਿਆਣਾ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਸਕੂਲਾਂ ਨੂੰ 26 ਜਨਵਰੀ ਤੱਕ ਬੰਦ ਰੱਖਿਆ ਜਾਵੇਗਾ, ਸਕੂਲਾਂ ਕਾਲਜਾਂ ਨੂੰ ਫਿਲਹਾਲ ਨਹੀਂ ਖੋਲ੍ਹਿਆ ਜਾਵੇਗਾ। ਸੋ ਪੰਜਾਬ ਸਰਕਾਰ ਦਾ ਕੀ ਫੈਸਲਾ ਹੋਵੇਗਾ, ਸਕੂਲ ਖੁੱਲ੍ਹਣਗੇ ਕਿ ਨਹੀਂ? ਜਿਸ ਤਰ੍ਹਾਂ ਪੰਜਾਬ ਵਿਖੇ ਕਰੋਨਾ ਦੀ ਰਫ਼ਤਾਰ ਲਗਾਤਾਰ ਵੱਧ ਰਹੀ ਹੈ, ਉਸ ਹਿਸਾਬ ਨਾਲ ਪੰਜਾਬ ਸਰਕਾਰ ਸਕੂਲਾਂ ਨੂੰ ਮੁੜ ਤੋਂ ਖੋਲ੍ਹਣ ਦਾ ਖਤਰਾ ਮੁੱਲ ਨਹੀਂ ਲੈ ਸਕਦੀ। ਇਸ ਲਈ ਪੰਜਾਬ ਵਿੱਚ 16 ਜਨਵਰੀ ਤੋਂ ਮੁੜ ਸਕੂਲਾਂ ਨੂੰ ਖੋਲ੍ਹਣਾ ਸੰਭਵ ਨਹੀਂ ਹੈ। ਸੋ ਸਕੂਲਾਂ ਨੂੰ ਫਿਲਹਾਲ ਪੰਜਾਬ ਦੇ ਵਿੱਚ ਖੋਲ੍ਹਣਾ ਬੇਹੱਦ ਮੁਸ਼ਕਿਲ ਹੈ। ਪੰਜਾਬ ਸਰਕਾਰ ਦਾ ਵੀ ਇਹੀ ਫੈਸਲਾ ਹੋਵੇਗਾ ਕਿ ਸਕੂਲਾਂ ਨੂੰ ਹਜੇ ਨਹੀਂ ਖੋਲ੍ਹਿਆ ਜਾਵੇਗਾ, ਸਕੂਲਾਂ ਅਤੇ ਕਾਲਜਾਂ ਨੂੰ ਫਿਲਹਾਲ ਅੱਗੇ ਹੋਰ ਬੰਦ ਕੀਤਾ ਜਾਵੇਗਾ। ਕਿੰਨੀ ਤਰੀਕ ਤੱਕ ਬੰਦ ਕੀਤਾ ਜਾਵੇਗਾ ਅਤੇ ਪੰਜਾਬ ਸਰਕਾਰ ਦਾ ਫਾਈਨਲ ਓਫੀਸ਼ੀਅਲ ਡਿਸੀਜ਼ਨ ਕੀ ਹੈ ਸਕੂਲਾਂ ਨੂੰ ਅਤੇ ਕਾਲਜਾਂ ਨੂੰ ਲੈ ਕੇ, ਉਹ ਆਪਾਂ ਨੂੰ ਅੱਜ ਕੱਲ੍ਹ ਦੇ ਵਿੱਚ ਪਤਾ ਲੱਗ ਜਾਵੇਗਾ। ਸੋ ਜਦੋਂ ਵੀ ਕੋਈ ਅਪਡੇਟ ਆਵੇਗੀ ਸਭ ਤੋਂ ਪਹਿਲਾਂ ਤੁਹਾਨੂੰ ਚੈਨਲ ਉੱਪਰ ਦੇਖਣ ਨੂੰ ਮਿਲ ਜਾਵੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਇੱਥੇ ਘੰਟੀ ਬਟਨ ਨੂੰ ਜ਼ਰੂਰ ਦਬਾ ਲਵੋ। ਮਿਲਦੇ ਹਨ ਨੈਕਸਟ ਸਕਲੀ, ਬਾਏ ਬਾਏ, ਟਾਟਾ, ਧੰਨਵਾਦ। ਦੋਸਤੋ ਜਲਦੀ ਸੇ ਕੈਲੰਡਰ ਪੇ ਮਾਰਕ ਕਰ ਲੀਜੀਏ 23 ਜਨਵਰੀ 2022, ਕਿਉਂਕਿ ਅਨਕੈਡਮੀ ਪੇ ਲਿਆ ਜਾਏਗਾ, ਅਨਕੈਡਮੀ ਪ੍ਰਿਓਡਗੀ 10 AM ਪੇ, ਐਂਡ ਇਸਮੇ ਆਪ 20 ਲੱਖ ਕੀ ਕਾਲਜ ਗ੍ਰਾਂਟ ਜੀਤ ਸਕਤੇ ਹੋ। ਐਂਡ ਇਹ ਹੋਣੇ ਵਾਲਾ ਹੈ ਕਲਾਸਿਸ 7th, 8th, 9th, 10th ਇੰਜੀਨੀਅਰਿੰਗ ਐਂਡ ਮੈਡੀਕਲ ਐਸਟੂਡੈਂਟਸ ਔਰ ਕਲਾਸ 11th and 12th ਕੇ ਲੀਏ। ਐਕਸਾਈਟਿੰਗ ਸਕੋਲਰਸ਼ਿਪਸ ਐਂਡ ਰਿਵਾਰਡਸ ਆਪ ਜੀਤ ਸਕਤੇ ਹੋ ਐਂਡ ਕੰਪੀਟ ਐਟ ਆਲ ਇੰਡੀਆ ਲੈਵਲ। ਸੋ ਇਸਮੇ ਆਪ ਫਰੀ ਮੇ ਐਨਰੋਲ ਕਰ ਸਕਤੇ ਹੋ ਅਗਰ ਆ ਮੇਰਾ ਕੋਡ GS ਅਪਡੇਟਸ ਐਂਡ ਯੂਜ਼ ਕਰਤੇ ਹੈ। ਐਂਡ ਇਹ ਕੁਛ ਐਕਸਾਈਟਿੰਗ ਰਿਵਾਰਡਸ ਹੈ ਜੋ ਆਪ ਚੈੱਕ ਕਰ ਸਕਤੇ ਹੋ ਐਂਡ ਸਕੋਲਰਸ਼ਿਪ ਸਲੈਬਸ ਵੀ ਆਪ ਚੈੱਕ ਕਰ ਸਕਤੇ ਹੋ ਰੈਂਕ ਵਾਈਜ਼। ਐਂਡ ਪੂਰਾ ਸ਼ਡਿਊਲ ਆਪ ਨੋਟ ਕਰ ਸਕਤੇ ਹੋ ਕਲਾਸ ਵਾਈਜ਼, ਐਂਡ 4 ਟੈਸਟ ਟੋਟਲ ਲੀਏ ਜਾਏਗਾ। ਸੋ ਪੂਰਾ ਟੈਸਟ ਕਾ ਸ਼ਡਿਊਲ ਆਪ ਨੋਟ ਕਰ ਸਕਤੇ ਹੋ। ਐਂਡ ਇਹ ਕੁਛ ਪੈਚਿਜ਼ ਹੈ ਜੋ ਕਿ ਨੀਟ UG ਐਸਪੀਰੈਂਟਸ ਕੇ ਲੀਏ 12 ਜਨਵਰੀ ਸੇ ਸਟਾਰਟ ਹੋਣੇ ਵਾਲੇ ਹੈ। ਨੀਟ 2022 ਐਸਪੀਰੈਂਟਸ ਕੇ ਲੀਏ ਅਲਫਾ ਅਚੀਵਰਸ ਬੈਚ ਸਟਾਰਟ ਹੋਣੇ ਵਾਲਾ ਹੈ ਐਂਡ ਨੀਟ 2023 ਐਸਪੀਰੈਂਟਸ ਕੇ ਲੀਏ ਅਲਫਾ ਲੀਡਰਸ ਬੈਚ ਸਟਾਰਟ ਹੋਣੇ ਵਾਲਾ ਹੈ। ਸੋ ਸਭੀ ਟੋਪ ਐਜੂਕੇਟਰ ਦੁਆਰਾ ਕੰਡਕਟ ਕੀਏ ਜਾਏਗੇ। ਸੋ ਜਲਦੀ ਸੇ ਐਨਰੋਲ ਕਰ ਲੀਜੀਏ ਐਂਡ ਸਾਥ ਮੇ ਕਰੈਕ ਨੀਟ UG ਵਿਦ ਅਨਅਕੈਡਮੀ। ਸੋ ਅਗਰ ਆਪ 6 ਮੰਥ ਕਾ ਸਬਸਕ੍ਰਿਪਸ਼ਨ ਲੇਤੇ ਹੈ ਤੋ ਆਪਕੋ 1 ਮੰਥ ਕਾ ਫਰੀ ਸਬਸਕ੍ਰਿਪਸ਼ਨ ਮਿਲੇਗਾ ਪਲਸ ਐਂਡ ਆਈਕੋਨਿਕ ਸਬਸਕ੍ਰਿਪਸ਼ਨ ਪੇ। ਐਂਡ ਅਗਰ ਆਪ 18 ਮੰਥ ਕਾ ਸਬਸਕ੍ਰਿਪਸ਼ਨ ਲੇਤੇ ਹੈ ਤੋ ਆਪਕੋ 2 ਮੰਥ ਫਰੀ ਮਿਲੇਗਾ ਪਲਸ ਸਬਸਕ੍ਰਿਪਸ਼ਨ ਪੇ। ਐਂਡ ਅਗਰ ਆਪ 24 ਮੰਥ ਕਾ ਸਬਸਕ੍ਰਿਪਸ਼ਨ ਲੇਤੇ ਹੈ ਤੋ 3 ਮੰਥ ਆਪਕੋ ਬਿਲਕੁਲ ਫਰੀ ਮਿਲੇਗਾ ਪਲਸ ਸਬਸਕ੍ਰਿਪਸ਼ਨ ਪੇ। ਐਂਡ ਆਈਕੋਨਿਕ ਸਬਸਕ੍ਰਿਪਸ਼ਨ ਵੀ ਆਪਕੋ ਪ੍ਰਿੰਟਡ ਸਟੱਡੀ ਮਟੀਰੀਅਲਸ ਵੀ ਆਪਕੇ ਡੋਰ ਸਟੈਪ ਤੱਕ ਡਿਲੀਵਰ ਕੀਆ ਜਾਏਗਾ। ਸੋ ਐਨਹੈਂਸ ਯੋਰ ਲਾਸਟ ਮਿਨਟ ਪ੍ਰੈਪਰੇਸ਼ਨ ਫੋਰ ਨੀਟ 2022 ਵਿਦ ਅਨਅਕੈਡਮੀ। ਸੋ ਜਲਦੀ ਸੇ ਐਨਰੋਲ ਕਰ ਲੀਜੀਏ, ਲਿੰਕ ਇਨ ਡਿਸਕ੍ਰਿਪਸ਼ਨ।